ਮੇਰੇ ਤਾਂ ਇੱਕ ਹੋਰ ਨਹੀਂ ਸਮਝ ਆਉਂਦੀ ਵੀ ਹਾਂਜੀ ਉਹ ਖਬਰ 'ਚ ਨਹੀਂ ਦੱਸਿਆ ਪਹਿਲਾਂ ਪਹਿਲਾਂ ਜਸਪਾਲ ਨੇ ਵੀ ਮੇਰੇ ਹੱਥ 'ਤੇ ਸੱਟ ਲੱਗ ਗਈ ਸੀ ਅਤੇ ਉਹ ਇਹ ਜਿਹੜਾ ਗੁਪਤ ਬਾਬਾ ਉਹਨੂੰ ਵੀ ਦੱਸਿਆ ਤਾਂ ਹੋਊਗਾ ਜਦੋਂ ਘਰੇ ਗਿਆ ਉਹਦੇ ਉਹ ਫਿਰ ਇੱਦਾਂ ਜਦੋਂ ਗੱਡੀ ਖਰੀਦਣ ਲੱਗਾ ਉਦੋਂ ਆਇਆ ਨਾ ਵੀ ਜੇ ਉਹਦੇ 'ਚ ਗੁੰਡ ਲਿਆ ਤੇ ਉਹਦੇ ਕਿਉਂ ਦਾ ਵੀ ਹੋਣਾ जे डीएनए मैच कर गया वो तो फिंगरप्रिंट मिल गए ਤੋਂ नहीं आवाज थोड़ी कट्टी जा रही हेलो है हूं मैंने पता नहीं क्यों हुआ भाई आ ਮੇਰੇ ਤੇ ਮੈਂ ਸਿੱਧਾ ਲਾ ਬੱਬਰ ਰੇਂਜ ਦੀ ਫੋਨ ਦੀ ਜੀ ਹੈਗੀ ਇੱਥੇ ਚੈਕਿੰਗ ਹੈ ਉਹਨਾਂ ਦੇ ਤੜੀ ਰੇਂਜ ਦੇ ਆ ਘੇਰੇ ਦੀ ਬੈਰੇ ਦੀ ਹੈ हेलो ਹੈਲੋ ਹਾਂਜੀ ਹਾਂਜੀ ਭਾਜੀ ਭਾਜੀ हाँ ਮੈਂ जी ਫੋਨ ਲੱਗ हूँ ਕੇ ਕਰਾਂ ਲਾਵਾਂ नहीं हूँ ठीक है हूँ आई है ठीक ਹਾਂ ਉਹ ਮੈਂ ਕਿਹਾ ਨਾ ਇੱਥੇ ਭਾਜੀ ਵੈਨਕੂਵਰ ਨਾ ਸਾਡੇ ਕੈਨੇਡਾ ਦੇ ਵਿੱਚ ਨਾ ਗੈਂਗਵਾਰ ਚੱਲਦੀ ਹੈ ਵੈਨਕੂਵਰ ਦੇ ਵਿੱਚ ਉਹ ਤਾਂ ਤੁਹਾਨੂੰ ਪਤਾ ਹੀ ਹੈ ਹੈਨਾ ਆ ਉੱਥੇ ਨਾ ਹੁਣ ਵੀ ਆ ਪਿਛਲੇ ਇੱਕ ਵੀਕ ਦੀ ਵੀ ਪਹਿਲਾਂ ਉੱਥੇ ਕੁਛ ਕੁਛ ਮੁੰਡੇ ਬਹੁਤ ਮਤਲਬ 5-7 ਤੋਂ ਲੈ ਕੇ 700 ਜੰਗ ਮੁੰਡਾ ਪਿਛਲੇ 20 ਸਾਲਾਂ ਚ ਮਾਰਿਆ ਗਿਆ ਹੈ ਨਾ ਉਹ ਕੀ ਕਰਦੇ ਆ ਜਦੋਂ ਕਿਸੇ ਨੂੰ ਮਾਰ ਕੇ ਜਾਂਦੇ ਆ ਨਾ ਮਾਰ ਦੇ ਗੋਲੀਆਂ ਮਾਰ ਕੇ ਉਹ 2-4-5-7 ਕਿਲੋਮੀਟਰ ਦੇ ਵਿੱਚ ਵਿੱਚ ਜਾ ਕੇ ਗੱਡੀ ਨੂੰ ਅੱਗ ਲਾ ਦਿੰਦੇ ਆ ਫੂਕਾ ਹੀ ਦਿੰਦੇ ਗੱਡੀ ਨੂੰ ਜਿੰਨੀਆਂ ਵੀ ਗੱਡੀਆਂ ਮਿਲੀਆਂ ਨਾ ਉਹ ਫੁੱਕੀਆਂ ਉਹ ਗੱਡੀ ਜਲਦੀ ਮਿਲਦੀ ਜਿੱਥੇ ਵੀ ਗੋਲੀ ਚੱਲਦੀ ਆ ਉੱਥੇ ਉੱਤੋਂ ਬਾਹਰ ਜਾ ਕੇ ਉਹ 2-4 ਕਿਲੋਮੀਟਰ ਦੇ ਵਿੱਚ ਵਿੱਚ ਗੱਡੀ ਜਲਦੀ ਮਿਲ ਜਾਂਦੀ ਆ ਉਹ ਅੱਗ ਲਾ ਦਿੰਦੇ ਕਿਉਂ ਤੇ ਪ੍ਰੂਫ ਬਟਾਉਣਾ ਉਹ ਇਹਦੇ ਕਰਕੇ ਫੜ ਵੀ ਨਹੀਂ ਹੁੰਦੇ ਬਹੁਤ ਜ਼ਿਆਦਾ ਕਿਤੇ ਕਹਿ ਵੀ 1-2 ਕੇਸਾਂ 'ਚ ਫੜ ਹੋਏ ਨੇ ਫੜ ਨਹੀਂ ਹੋਏ ਬੰਦੇ ਹੈ ਨਾ ਤੇ ਬਾਬਾ ਤੁਹਾਡੇ ਵਾਲਾ ਗੱਡੀ ਆਪ ਲੈ ਆ ਜਾ ਕੇ ਨਹੀਂ 3 ਸਾਲ ਹੋ ਗਏ 3 ਸਾਲ ਹੋ ਗਏ ਜਿਸ ਮਾਲ ਕੇ ਰੱਖੀ ਹੋ ਆਈ ਕਰਨੀ ਸੀਗੀ ਉਹ ਕਹਿੰਦਾ ਅਸੀਂ ਵੈਨ ਦੇ ਟੁਕੜੇ ਟੁਕੜੇ ਕਰਕੇ ਕੈਂਬਰੇਜ ਫਾਰਮ ਵਿੱਚ ਜਾ ਕੇ ਦੱਬ ਦਿੱਤੇ ਮਤਲਬ ਕੀ ਗੱਲ ਧਨੀਆ ਆ ਧਨੀਆ ਆ ਜਿਹੜਾ ਜੰਮ ਪੈਣਾ ਆ ਉੱਥੇ ਜਾ ਦੱਬ ਦਿੱਤੇ ਹੁਣ ਵੈਨਾਂ ਜੰਮਣੀਆਂ ਉੱਥੇ ਨਹੀਂ ਜਮਾ ਦੇਣੀਆਂ ਭਾਜੀ ਜਿਹੜੇ ਮਠਿਆਈ ਲਾ ਸਕਦੇ ਵੈਨਾਂ ਵੀ ਜਮਾ ਸਕਦੇ ਆ ਟੋਇਟਰਾਂ ਦੀਆਂ ਚਿੱਟੀਆਂ ਵੈਨਾਂ ਉੱਥੇ ਖੇਤ ਭਰਿਆ ਪਿਆ ਹੋਵੇ ਹਾਂ ਉੱਥੇ ਉਹਨੇ ਉੱਥੇ ਉੱਥੇ ਕੇਵੜ ਕਿਆ ਪਤਾ ਕੀ ਪਤਾ ਮੁੜ ਕੇ ਖੇਤ ਖਰੀਦ ਕੇ ਕਿਸੇ ਵੇਲੇ ਗੁਰਦੁਆਰਾ ਬਣਾਉਣਾ ਹੋਊਗਾ ਇਤਿਹਾਸਕ ਗੁਰਦੁਆਰਾ ਬਣਾਉਣਾ ਹੁਣ ਉੱਥੇ ਗੁਰਦੁਆਰਾ ਬੈਨ ਸਾਹਿਬ ਕੁਛ ਵੀ ਬਣਾ ਸਕਦੇ ਪਤਾ ਹੈਗਾ ਹੈ ਨਾ ਚੱਲਦਾ ਇਹਨਾਂ ਦਾ ਕੀ ਬਦਲ ਦੇਖੋ ਕਮਾਲ ਦੀ ਗੱਲ ਹੈ ਯਾਰ ਉਹ ਰੱਬਾ ਓਏ ਲੋਕੋ ਬਖਸ਼ ਲਓ ਗੁਰੂ ਗੋਬਿੰਦ ਸਿੰਘ ਨੂੰ ਬਖਸ਼ ਲਓ ਯਾਰ ਤੁਸੀਂ ਕਿਰਪਾਨਾਂ ਪਾਈਆਂ ਵਾ ਤੁਸੀਂ ਕਿੱਦਾਂ ਝੂਠ ਬੋਲੀ ਜਾਂਦੇ ਯਾਰ ਭਾਜੀ ਆ ਨਾਲੇ ਹਰ ਮੌਦੀ ਸੁਣ ਕੇ ਨਾਲੇ ਜਿਹੜੀ ਨਾ ਆ ਇੱਜ਼ਤ ਹੈ ਗੁਰੂ ਦੀ ਜਿਹੜੀ ਨਾ ਸਾਡੇ ਤੁਹਾਡੇ ਲਈ ਸਰੋਤਿਆਂ ਲਈ ਸਮਝਣ ਵਾਲੀ ਗੱਲ ਆ ਆਮ ਲੋਕਾਂ ਲਈ ਉਹ ਇਹ ਆ ਕਿ ਜਿੱਥੇ ਇਹਨਾਂ ਲੋਕਾਂ ਦਾ ਆਪਣਾ ਨੁਕਸਾਨ ਹੋ ਰਿਹਾ ਪਤਾ ਪਈ ਇਹਦੇ ਨਾਲ ਫੜੇ ਜਾਣਾ ਅਸੀਂ ਉੱਥੇ ਵੀ ਇਦਾਂ ਦਾ ਦਿਮਾਗ ਵਰਤ ਰਹੇ ਆ ਇੰਨੀ ਬੇਅਕਲੀ ਕਰ ਰਹੇ ਆ ਜੇ ਤੁਸੀਂ ਆਮ ਜ਼ਿੰਦਗੀ 'ਚ ਕਹੋ ਜਿੱਥੇ ਜਿੱਥੇ ਇਹਨਾਂ ਦਾ ਆਪਣਾ ਨੁਕਸਾਨ ਹੁੰਦਾ ਉੱਥੇ ਇੰਨੀ ਬੇਅਕਲੀ ਜੇ ਸਾਡੇ 'ਤੇ ਨਹੀਂ ਅਕਲ ਵਰਤਣੀ ਹੋਵੇ ਫਿਰ ਕਿੰਨੀ ਕੁ ਵਰਤੂਗੇ ਹਾਂ ਦੇਖ ਲਓ ਜਿੱਥੇ ਜਿੱਥੇ ਸਭ ਤੋਂ ਚਲਾਕੀ ਵਰਤੀ ਉੱਥੇ ਬੇਅਕਲੀ ਦੇਖ ਲੈਣਾ ਵੀ ਜਿੱਥੇ ਬਿਲਕੁਲ ਚਲਾਕ ਦਿਮਾਗ ਵਰਤਿਆ ਪੂਰਾ ਦਿਮਾਗ ਲਾਇਆ ਜਿੱਥੇ ਉੱਥੇ ਸੋਚ ਲੈ ਇਹਨਾਂ ਬਾਰੇ ਉੱਥੇ ਆ ਇਹਨਾਂ ਦਾ ਪੂਰਾ ਦਾ ਪੂਰਾ ਦਿਮਾਗ ਅਸੀਂ ਅੱਗੇ ਨਾ ਹਿੰਦੂ ਧਰਮ ਦੀਆਂ ਮਿਥਿਹਾਸਕ ਕਹਾਣੀਆਂ ਨੂੰ ਪੜ ਪੜ ਕੇ ਹੱਸਦੇ ਹੁੰਦੇ ਸੀ ਪੇ ਯਾਰ ਜੇ ਉਹਨੇ 76 ਰੁਪਏ ਇੱਦਾਂ ਉੱਦਾਂ ਤਾਂ ਅਸੀਂ ਪੜ੍ਹਿਆ ਲਿਖਿਆ ਕਹਿੰਦੇ ਵੀ ਜੇ ਉਹਨੂੰ ਕਹਾਣੀ ਬਣਾਉਣੀ ਸੀ ਚਲੋ ਇੱਦਾਂ ਸੂਰਜ ਮੰਨ ਲਓ ਵੀ ਸੂਰਜ ਮੂੰਹ 'ਚ ਪਾ ਲਿਆ ਮੰਨ ਲਿਆ ਵੀ ਉਹਨੂੰ ਪਤਾ ਨਹੀਂ ਸੀਗਾ ਵੀ ਇਹ ਇੱਦੇ ਆਕਾਰ ਦਾ ਹੈ ਫਿਰ ਵੀ ਜਾਣੀ ਇੱਦਾਂ ਕਹਿ ਦਿੰਦੇ ਜੇ ਇੱਦਾਂ ਕਹਿ ਦਿੰਦਾ ਵੀ ਉਹਨੇ ਨਾ ਤਰਪਾਲ ਪਾ ਦਿੱਤੀ ਸੂਰਜ ਦੇ ਮੋਹਰੇ ਫਿਰ ਵੀ ਠੀਕ ਸੀ ਵੀ ਬੰਦਾ ਕਹਿੰਦਾ ਵੀ ਇੱਦਾਂ ਪਤਾ ਨਹੀਂ ਸੀ ਵੀ ਤਰਪਾਲ ਵੱਡੀ ਸੀਗੀ ਜੀ ਇੱਦਾਂ ਹੋ ਗਿਆ ਵੀ ਸਾਰੇ ਪਿੰਡ ਦੇ ਵਿੱਚ ਲਾਈਟਰੀ ਆਈ ਮਤਲਬ ਕੁਛ ਇੱਦਾਂ ਦੀ ਤਾਂ ਕਹਾਣੀ ਕਰ ਹੀ ਸਕਦਾ ਸੀ ਉਹ
ਮਤਲਬ ਵੀ ਹੁਣ ਚੰਦ ਜਾਣੀ ਸੂਰਜ ਨੂੰ ਖਰਾ ਦਿੱਤੇ ਕਰਨੇ ਨਾਲੋਂ ਕੁਛ ਹੋਰ ਕਹਿ ਦਿੰਦਾ ਵੀ ਕੰਧ ਕਰ ਦਿੱਤੀ ਜੀ ਮੋਹਰੇ। ਹਾਂ ਹੁਣ ਬੰਦਾ ਸੋਚ ਲੈਂਦਾ ਵੀ ਯਾਰ ਚਾਈਨਾ ਦੀ ਕੰਧ ਐਡੀ ਵੱਡੀ ਆ, ਉਹ ਮਿਨਾਰ ਐਡੇ ਐਡੇ ਬਣੇ ਹੋ ਆ ਉੱਥੇ ਉਹਦੇ ਅਰਬਾਂ ਦੇ ਵਿੱਚ, ਵੀ ਇੱਦਾਂ ਕੁਛ ਹੋਊਗਾ ਉਸ ਵੇਲੇ ਸਿਸਟਮ ਹਨਾ। ਹੁਣ ਮੈਂ ਕਹਿੰਦਾ ਵੀ ਉਹਦੀਆਂ ਕਹਾਣੀਆਂ ਨੂੰ ਅਸੀਂ ਹੱਸਦੇ ਸੀ ਤਾਂ ਸਾਡੇ ਵਾਲਿਆਂ ਨੇ ਘੱਟ ਆ ਕਿਤੇ। ਨਾਲੇ ਸਕੀਮ ਹਰੇਕ ਨੂੰ ਕਹਿੰਦੇ ਮੇਰੇ ਕੋਲੇ ਤਾਂ ਸਕੀਮ ਆ, ਤੂੰ ਗੱਡੀ ਮਾਰਦੀ ਹੈ ਉਹਦੇ ਕੋਲ ਮਾਰਦੀ ਮੇਰੇ ਕੋਲ ਸਕੀਮ ਹੈ, ਇਹਦੀ ਕਿਹੜਾ ਤੁਹਾਡੇ ਆ ਗਿਆ ਸਕੀਮ ਨਾਲ ਯਾਰੀ ਨੂੰ। ਇਹਨੂੰ ਇਹ ਸੀਗਾ ਕਿ ਮੇਰੇ ਮੈਂ ਤਾਂ ਸਕੀਮ ਲਾਉਂਦੀ ਨਾ, ਮੇਰੇ ਕੋਲ ਕਿੱਥੇ ਪਹੁੰਚ ਜਾਓ ਕੋਈ ਕਮਾ। ਹਰੇਕ ਮੈਂ ਹੈਰਾਨ ਆ, ਤਿੰਨ ਬੰਦਿਆਂ ਤੇ ਹੋ ਗਿਆ ਮੇਰੇ ਕੋਲ ਇੱਕ ਸਕੀਮ ਆ, ਤਿੰਨ ਚਾਰ ਸਕੀਮਾਂ ਬਣ ਗਈਆਂ। ਸਕੀਮਾਂ ਦੇਖ ਲਓ, ਤੇ ਇੱਕ ਬੰਦਾ ਆਊਗਾ ਚੋਰੀ ਦੀ ਗੱਡੀ ਲੈ ਕੇ ਆਊਗਾ, ਉਹ ਗੱਡੀ ਗੱਡੀ ਮਾਰੂਗਾ, ਇੱਕ ਪਿੱਛੇ ਮੋਟਰਸਾਈਕਲ ਆਣ ਵਾਲੇ ਆਣਗੇ ਮਾਰਨਗੇ। ਸਕੀਮ ਕੀ ਪਲਾਨ ਕਿਹਦਾ ਕਰਿਆ ਕੋਲੇ? ਸਕੀਮ ਬੜੀ ਹੈ ਮੇਰੀ ਸਕੀਮ ਕਿਹੜੀ ਜਿਹਨਾਂ ਨੂੰ ਗੋਲ ਸੁਣੇ ਸੁਣੇ ਤੂੰ ਆਪ ਤਾਂ ਕਹਿੰਦਾ ਜੀ ਕੋਈ ਵੋਟਿਆ ਗੁਰੂ ਗੋਬਿੰਦ ਸਿੰਘ ਦਾ। ਬਸ ਬਸ ਉਹ ਕੋਈ ਅਸਲ 'ਚ ਗੱਲ ਹੀ ਨਾ, ਕੋਈ ਮੂਹਰਿਓ ਸਵਾਲ ਨਹੀਂ ਕਰ ਰਿਹਾ ਵੀ ਯਾਰ ਤੂੰ ਤਾਂ ਸਾਰਿਆਂ ਤੋਂ ਵੱਧ ਲਾਡਲਾ ਹੈ, ਤੈਨੂੰ ਕਿਉਂ ਨਹੀਂ ਗੁਰੂ ਸਾਹਿਬ ਚੁਣਦੇ? ਕਮਾਲ ਦੀ ਗੱਲ ਹੈ ਕੋਈ। ਹਾਂ ਉਹਦੇ ਉਹਨੂੰ ਤਾਂ ਕੁਛ ਉਹਨੂੰ ਕੁਛ ਵੀ ਨਹੀਂ ਕਰ ਲਿਆ, ਨਹੀਂ ਚੁਣਿਆ, ਉਹਦੀ ਡਿਊਟੀ ਇੱਕ ਵੀ ਨਹੀਂ ਲਾਈ, ਉਹਦੇ ਕੱਪੜੇ ਧੋਣ ਦੀ ਵੀ ਡਿਊਟੀ ਲਾਈ ਜੀ ਬੜਿਓ। ਨਹੀਂ ਆਪਣੇ ਘਰ 'ਚ ਵੀ ਮਸ਼ੀਨਾਂ ਹੋਣੀਆਂ, ਆਪਣੇ ਘਰ 'ਚ ਵੀ ਜਨਾਨੀਆਂ ਹੋਣੀਆਂ, ਉਹਦੇ ਕੱਪੜੇ ਹੀ ਧੋਦੇ ਉਹਨਾਂ ਦੇ, ਉਹ ਵੀ ਕਿਸੇ ਦੇ ਘਰ ਨਹੀਂ। ਨਹੀਂ ਉਹ ਤਾਂ ਮੈਂ ਨਾ ਪਹਿਲਾਂ ਆਪਣੇ ਘਰ ਨਹੀਂ ਲਾਈ ਡਿਊਟੀ ਲਾਈ ਸੀ ਆਪਣੇ $17 ਲੱਖ ਇਕੱਠਾ ਕਰਨ ਦੀ ਤਾਂ ਡਿਊਟੀ ਗੁਰੂ ਗੋਬਿੰਦ ਸਿੰਘ ਨੇ ਲਾਈ, ਉਹਦੀ ਉਹ ਕਰਦੇ ਆ ਲਾ ਕੇ ਹੁਣ ਹੁਣ ਕਿਸੇ ਨੂੰ ਨਾ ਪਛਾਣੀ ਇਹ ਡਿਊਟੀ ਗੁਰੂ ਇਹ ਲਾਈ ਤਾਂ ਹੈਗੀ ਪਿਆਰੀ ਦੀ, ਪਹਿਲਾਂ ਤੋਂ ਇਹ ਡਿਊਟੀ ਆ ਸੱਚੀ। ਔਰ ਪਿਆਰੀ ਨੇ ਲੋਕਾਂ ਨੂੰ ਮਰਵਾਉਣਾ ਆ, ਆਪ ਪੈਸੇ ਕਮਾਉਣੇ ਆ, ਆਪ ਪਿਆਰੀ ਨੇ ਮਤਲਬ ਲੋਕਾਂ ਨੂੰ ਤਾਂ ਸਜ਼ਾ ਦੇਣੀ ਹੈ ਬਈ ਵਿਧਵਾ ਜਿਹੜੀ ਔਰਤ ਹੋ ਗਈ ਹੈ ਉਹਦੇ ਵਾਲੇ ਕੱਟ ਦੇਣੇ, ਉਹਨੂੰ ਖਾਣਾ ਪੀਣਾ ਵੀ ਨੀ ਚੱਜਦਾ, ਉਹਨੂੰ ਸਤੀ ਕਰ ਦੇਣਾ, ਆਪ ਤਾਂ ਇਹ ਹੈ ਤੇ ਦੂਜੇ ਦੀਆਂ ਜਨਾਨੀਆਂ ਨਾ ਸੌਣਾ ਆਪ, ਇਹ ਕਰਨਾ ਪਜਾਰੀ ਨੇ। ਦੇਖੋ ਕਿੱਥੇ ਟਿੱਕਰ ਮਾਰ, ਦੇਖੋ ਆਪ ਸਭ ਕੁਛ ਕਰਨਾ, ਆਪ ਧੀਆਂ ਭੈਣਾਂ ਭੋਗਣੀਆਂ ਲੋਕਾਂ ਦੀਆਂ, ਪਰ ਜੇ ਕਿਸੇ ਦਾ ਪਤੀ ਮਰ ਗਿਆ ਉਹਨੂੰ ਕਹਿਣਾ ਵਿਧਵਾ ਇਹਨੂੰ ਨਾਲੇ ਸਾਰੋ, ਕਿਉਂਕਿ ਸਮਾਜ ਨੂੰ ਗੰਧਲਾ ਕਰੂ, ਆਪ ਆਪ ਬੇਸਬਾ ਬਣਾ ਬਣਾ ਕੇ ਕੋਠਿਆਂ ਤੇ ਚੜਦਾ ਰਿਹਾ ਪਿਆ ਪਤਾ ਨੀ ਕਿੰਨੇ ਕੁ ਸਦੀਆਂ ਤੱਕ, ਔਰ ਚੱਲਦਾ ਰਿਹਾ। ਅੱਜ ਫਿਰ ਤੁਹਾਡੇ ਮਤਲਬ ਯਾਰ ਬਾਜੀ ਕਈ ਵਾਰੀ ਤਾਂ ਆਉਂਦੀ ਵੀ ਯਾਰ ਆਹ ਆਹ ਬ੍ਰਹਮ ਗਿਆਨੀ ਇਹਨੂੰ ਬਣਾਇਆ ਗੁਰੂ ਗ੍ਰੰਥ ਦੀ ਹਜ਼ੂਰੀ ਹਜ਼ੂਰੀ ਚ ਲਿਓ ਯਾਰ ਕਮਾਲ ਕਮਾਲ। ਕਾਰਨ ਕੀ ਆ? ਅਸੀਂ ਕਿੱਥੇ ਧੋਖਾ ਖਾਂਦੇ ਬੰਦਾ, ਗੱਲ ਕੀ ਆ ਸਾਨੂੰ ਸਾਡੇ ਕਾਨੇ, ਅਸੀਂ ਨਾ ਪ੍ਰੋਬਲਮ ਅਸਲ ਵਿੱਚ ਨਾ ਭਾਜੀ ਉਹ ਜਿੱਦਾਂ ਤੁਸੀਂ ਕਈ ਵਾਰੀ ਗੱਲ ਕਰਦੇ ਨੇ ਕਪੂਰ ਸਿਫਤ ਜਿਹੜੀ ਸੁਣਨੇ ਦੇ ਜਦੋਂ ਨਾ ਸਾਡੇ ਕੰਨ ਸਿਫਤਾਂ ਸੁਣਨ ਦੇ ਆਦੀ ਹੋਣ ਜਿੱਦਾਂ ਤਾਂ ਅਸੀਂ ਮਾਤ ਖਾ ਜਾਂਦੇ ਹਾਂ। ਗੱਲ ਕੀ ਆ ਅਸੀਂ ਗਰੁੱਪ ਹੁਣ ਦੇਖੋ ਮੈਨੂੰ ਪਤਾ ਵੀ ਮੈਂ ਦਸਾਂ ਪਾਤਸ਼ਾਹ ਨੂੰ ਪਿਆਰ ਕਰਦਾ, ਬਸ ਮੈਂ ਮੇਰੇ ਉਹ ਬਾਪ ਦੇ ਸਮਾਨ ਹੈ, ਜਿੱਦਾਂ ਮੇਰਾ ਦਿਲ ਕਰੂ ਮੈਂ ਕਹੂੰਗਾ ਬਾਬਾ ਨਾਨਕ, ਜਿੱਦਣ ਮੇਰਾ ਦਿਲ ਕਰੂ ਨਾ ਮੈਂ ਪਿਆਰ ਚ ਐਨ ਮਸਤੀ ਜਾ ਕੇ ਮੈਂ ਕਹੂੰਗਾ ਮੇਰੇ ਬੁੜੇ ਨੇ ਮੈਨੂੰ ਕਿਹਾ, ਮੈਂ ਆਪਣਾ ਬੁੜਾ ਵੀ ਕਹੂੰ ਮੈਂ ਪਿਆਰ ਚ ਕਹੂੰਗਾ, ਮੈਨੂੰ ਪਤਾ ਮੇਰੇ ਬੁੜੇ ਨੇ ਮੈਨੂੰ ਸੱਚ ਬੋਲਣ ਲਈ ਕਿਹਾ ਮੈਂ ਤਾਂ ਬੋਲੂਗਾ, ਮੇਰੇ ਬਾਪ ਨੇ ਮੈਨੂੰ ਕਿਹਾ ਵੀ ਮੈਂ ਆਹ ਕਰ, ਮੈਂ ਜਿੱਦਣ ਮੇਰਾ ਦਿਲ ਕਰੂ ਮੈਂ ਗੁਰੂ ਨਾਨਕ ਕਹਿ ਲੂੰਗਾ। ਪਰ ਬਾਹਰਲਾ ਬੰਦਾ ਜਦੋਂ ਤੁਹਾਨੂੰ ਆ ਕੇ ਨਾ ਜੁਗੋ ਜੁਗ ਟਲ ਨਵਾਣਾ ਨਥੀਵਾ ਪਤਾਲਾ ਦੇ ਰੱਖ ਆਕਾਸ਼ ਏਦਾਂ ਦੀਆਂ ਕਈ ਵਿਸ਼ੇਸ਼ਣ ਜੋੜ ਦਿੰਦਾ ਨਾ ਉਹ ਸੁਣਨੇ ਬੰਦ ਕਰੀਏ, ਇਹ ਆਪਣਾ ਵੀ ਦੂਣਾ ਨਵੇ ਵਾਲੀ ਗੱਲ ਹੈ, ਬਿਲਕੁਲ ਬਿਲਕੁਲ ਇਹ ਬੰਦ ਕਰ ਦਿਓ ਕੰਨ, ਇਹ ਜਿੱਦਣ ਸੁਣਨੇ ਤੁਹਾਡੇ ਨਾ ਜਿੱਦਣ ਕੋਈ ਸਟੇਜ ਤੇ ਬਹਿ ਕੇ ਗੁਰੂ ਦੇ ਨਾਲ ਬਹੁਤ ਵੱਡੇ ਪਾਤਸ਼ਾਹ ਨਾਲ ਵਿਸ਼ੇਸ਼ਣ ਲਾਦਾ ਉਦੋਂ ਪਰੇ ਕਰ ਲਵੇ ਝੂਠਾ ਹੈ ਸ਼ਰਿਆਮ, ਤੁਹਾਡੀ ਮਰਜ਼ੀ ਹੈ ਤੁਸੀਂ ਖੁਦ ਜੋ ਮਰਜ਼ੀ ਕਰੋ, ਪਰ ਬਾਅਦ ਦੂਜਾ ਬੰਦਾ ਗੁਰੂਆਂ ਦੀ ਸਿਰਤ ਜਦੋਂ ਕਰਦਾ ਨਾ ਆ ਕੇ ਤੁਹਾਡੇ ਉਹ ਤੁਹਾਨੂੰ ਚੋਣਾ ਚਾਹੁੰਦਾ ਆ, ਤੁਹਾਨੂੰ ਲੁੱਟਣਾ ਚਾਹੁੰਦਾ ਆ, ਤੁਹਾਨੂੰ ਵਰਤਣਾ ਚਾਹੁੰਦਾ ਆ, ਉਹ ਤੁਹਾਨੂੰ ਯੂਜ ਕਰੂਗਾ ਕਿਤੇ ਵੀ ਯੂਜ ਕਰੂਗਾ, ਤੁਹਾਡੇ ਪੈਸੇ ਕਢਾਉਣ ਤਿਕਰ ਕਰ ਰਿਹਾ ਆ, ਨਹੀਂ ਤਾਂ ਹੋਰ ਕੋਈ ਕਾਰਨ ਨਹੀਂ, ਉਹ ਝੂਠੀਆਂ ਸਿਫਤਾਂ ਆ, ਉਹ ਝੂਠੀਆਂ ਸਿਫਤਾਂ ਜਿਹੜੀ ਸਿਫਤ ਕਰਨੀ ਆ ਆਪਣੀ ਜਵਾਨ ਨਾਲੋਂ ਆਪਣੇ ਅੰਦਰ ਕਰ ਲਓ, ਬਾਹਰ ਸੁਣਨੀ ਬੰਦ ਕਰ ਦੇ, ਤਾਂ ਤੁਸੀਂ ਬਚ ਸਕਦੇ ਨਾ ਤੁਪਜਾਰੀਆਂ ਤੋਂ, ਜਿੱਦਾਂ ਚਿਰ ਇਹਨਾਂ ਸਿਫਤਾਂ ਦੇ ਵਿੱਚ ਕਿਉਂਕਿ ਸਾਨੂੰ
ਮੈਂ ਤੂੰ ਸੁਣਦਾ ਹੁੰਦਾ ਕਈ ਵਾਰੀ ਸਵੇਰੇ ਸਵੇਰੇ ਗੁਰਬਾਣੀ ਲਿਖ ਸਿਫਤਾਂ ਨਾਲੇ ਉੱਦਾਂ ਹੀ ਸਿਫਤਾਂ ਪਤਾਲਾਂ ਦੇ ਗੁਰੂ ਭਾਈ ਕਰੋੜਾਂ ਪਤਾਲਾਂ ਦੇ ਮਾਲਕ ਕਰੋੜਾਂ ਆਕਾਸ਼ਾਂ ਦੇ ਮਾਲਕ ਤੂੰ ਸਲਾ ਕਿਉਂ ਕੌਣ ਹੈ ਕਹਿਣੇ ਵਾਲਾ ਸਾਡੇ ਗੁਰੂ ਕੀ ਹੈ ਤੈਨੂੰ ਨਾਲੇ ਤੈਨੂੰ ਕੀ ਪਤਾ ਆ ਤੂੰ ਆਪ ਜੇ ਇਦਾਂ ਤੂੰ ਭਾਈ ਮੰਨਦਾ ਹੁੰਦਾ ਤੇਰੀਆਂ ਤੇਰੀਆਂ ਹਰਕਤਾਂ ਜਿਹੜੀਆਂ ਅਸਲ ਚ ਗੁਰੂ ਸਾਹਿਬ ਬਰਦਾਸ਼ਤ ਵੀ ਤਾਂ ਹੀ ਨੀ ਨਾ ਹੋਈ ਪੁਜਾਰੀ ਤੋਂ ਉਦੋਂ ਉਹ ਕਰਨਾ ਹੀ ਪੈਣਾ ਸੀਗਾ ਉਹਨੂੰ ਬਿਲਕੁਲ ਬਿਲਕੁਲ ਹੁਣ ਜਦੋਂ ਕਬੀਰ ਸਾਹਿਬ ਨੇ ਕਿਹਾ ਹੋਊਗਾ ਵੀ ਜੋ ਤੋ ਬ੍ਰਾਹਮਣ ਬ੍ਰਾਹਮਣ ਹੀ ਜਾਇਆ ਤੋਵਾਨ ਬਾਟ ਕਾਹੇ ਨੀ ਆਇਆ ਇਹ ਗੱਲ ਬਰਦਾਸ਼ਤ ਕਰਨੀ ਸੌਖੀ ਸੀ ਕਿਤੇ ਇੱਕ ਕਿਤੇ ਅਜੇ ਸਾਰੀਆਂ ਤੁਸੀਂ ਨਾ ਨਚੋੜ ਕੱਢ ਕੇ ਦੇਖ ਲਿਓ ਪੂਰਾ ਗੁਰਬਾਣੀ ਦਾ ਉਹ ਇਸ ਚੱਲ ਰਹੇ ਰੱਦ ਕਰਦੀ ਆ ਪੂਰੀ ਤਰ੍ਹਾਂ ਉਹ ਤਾਂ ਇਹ ਹੈ ਹੀ ਪੈ ਜੀ ਸਾਡਾ ਜੋ ਚੱਲਦਾ ਸੰਤੋਖ ਹੁੰਦਾ ਆ ਇਹਨੂੰ ਪੂਰੀ ਤਰ੍ਹਾਂ ਰੱਦ ਮੈਂ ਪਹਿਲਾਂ ਗੱਲ ਕਰਦਾ ਹੁਣ ਗੁਰਬਾਣੀ ਕਹਿੰਦੀ ਹੈ ਜਿੱਦਾਂ ਆਪਾਂ ਇੱਕ ਦੀ ਵੀ ਗੱਲ ਕਰਦੇ ਜਾਂ ਉਹ ਕਹਿੰਦੀ ਹੈ ਸਭੇ ਸਾਂਝੀ ਬਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ ਚਲੋ ਅਸੀਂ ਤਾਂ ਹੋਏ ਨਾਸਤਕ ਚਲੋ ਅਸੀਂ ਤਾਂ ਮੰਨ ਲਓ ਰੱਬ ਨੂੰ ਮੰਨਦੇ ਸਾਰੇ ਤੁਹਾਨੂੰ ਵੀ ਨੀ ਦਿਖਦਾ ਤੁਹਾਨੂੰ ਸਭੇ ਦੇ ਵਿੱਚ ਦਿਖਦਾ ਨੀ ਸਾਨੂੰ ਉਹ ਇੱਕ ਜਿਹੜਾ ਤੁਸੀਂ ਮੰਨਦੇ ਆ ਤੁਸੀਂ ਜਿਹਨੂੰ ਮਾਰਨ ਜਾਂਦੇ ਦਿਖਦਾ ਨੀ ਤੁਹਾਨੂੰ ਚਲੋ ਮੋਹਰਲੇ ਬੰਦੇ ਨੂੰ ਤਾਂ ਅਸੀਂ ਸਾਨੂੰ ਮੰਨਦੇ ਹਾਂ ਤੁਹਾਨੂੰ ਤਾਂ ਪਤਾ ਤੁਸੀਂ ਤਾਂ ਅਕਲ ਮੰਨਦੇ ਆ ਤੁਸੀਂ ਤਾਂ ਗੁਰਬਾਣੀ ਪੜ੍ਹਦੇ ਆ ਤੁਸੀਂ ਤਾਂ ਮੰਨਦੇ ਆ ਕਿ ਘੱਟ ਘੱਟ ਜਵਾਬ ਦਾ ਫਿਰ ਬੰਨ ਤਾਂ ਲਓ ਘੱਟੋ ਘੱਟ ਉਹਦੀ ਸਮਝ ਤਾਂ ਲਓ ਨਾ ਸੇਵਾ ਲਾਈ ਆ ਅਸੀਂ ਤਾਂ ਜੀ ਏਦਾਂ ਸੁਣ ਨਹੀਂ ਸਕਦੇ ਗੁਰੂ ਸਾਹਿਬ ਦੀ ਨਿੰਦਾ ਸੀ ਏਦਾਂ ਸੀ ਹੁਣ ਘੱਟੋ ਘੱਟ ਇਹ ਇਹ ਕਿਉਂ ਕਹਿੰਦੇ ਵੀ ਨਹੀਂ ਜੀ ਮੈਂ ਤਾਂ ਸਾਡੇ ਇੱਥੇ ਗੁਰਦੁਆਰੇ ਪਿੱਛੇ ਇੱਕ ਵਾਰੀ ਝਗੜਾ ਹੋ ਗਿਆ ਉਹ ਕਹੇ ਕਹਿੰਦਾ ਜੀ ਅਸੀਂ ਤਾਂ ਹਾਲ ਚਾਲ ਪੁੱਛਣ ਗਏ ਸੀ ਉਹ ਮੈਂ ਕਿਹਾ ਯਾਰ ਇੰਨੇ ਨੀਵੇਂ ਗਿਰ ਜਾਂਗੇ ਅਸੀਂ ਇੱਦਾਂ ਆਪਣੀਆਂ ਅੱਖਾਂ 'ਚ ਯਾਨੀ ਉਹ ਚੀਜ਼ ਉੱਥੇ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਤੁਸੀਂ ਜਿਹੜੀ ਜਿਹੜਾ ਕਿਰਦਾਰ ਆ ਮੈਂ ਪਹਿਲਾਂ ਵੀ ਗੱਲ ਕਰਦਾ ਸੀ ਵੀ ਅਸੀਂ ਕਹਿੰਦੇ ਹਾਂ ਵੀ ਰੱਬ ਨੇ ਇੱਕ ਜਿਹੜਾ ਆ ਜਿਹਨੂੰ ਬਣਾਇਆ ਬੰਦਾ ਸਭ ਤੋਂ ਸੁਰਮੌਰ ਬਣਾਇਆ ਹੁਣ ਪਸ਼ੂ ਆਪਣੇ ਆਪ ਨੂੰ ਕਦੇ ਨਹੀਂ ਲੁਕਾਉਂਦਾ ਕਿਸੇ ਗੱਲੋਂ ਨਹੀਂ ਕੋਈ ਕੋਈ ਜਾਨਵਰ ਇੱਦਾਂ ਨਹੀਂ ਕਰਦਾ ਵੀ ਮੈਂ ਖੁਸ਼ ਕਰਨ ਲਈ ਆਹ ਕੰਮ ਕਰਦੇ ਹਾਂ ਤੁਸੀਂ ਕਹੋ ਕਿ ਮੈਂ ਕੁੱਟ ਕੇ ਖੜਾ ਦੇਣੇ ਹੁਣ ਇਹਨੂੰ ਕਦੇ ਨੀ ਇੱਦਾਂ ਹੋਊਗਾ ਜਿਹੜੀ ਇੱਕ ਦੀ ਗੱਲ ਆ ਹੁਣ ਇੱਥੋਂ ਸਮਝ ਲੱਗਦੀ ਮਾੜੀ ਮਾੜੀ ਦਿਮਾਗ ਸੁਣ ਕੇ ਜਿਹੜੀ ਇੱਕ ਦੀ ਗੱਲ ਬੰਦੇ ਨੇ ਹੀ ਇੱਕ ਬਣਨਾ ਸੀਗਾ ਭਾਜੀ ਬੰਦੇ ਨੂੰ ਦੇਖੋ ਇੱਕ ਕਿਹਾ ਸੀਗਾ ਇੱਕ ਕਿਹਾ ਸੀ ਨਾ ਉਹ ਬੰਦਾ ਹੀ ਸਾਰੇ ਜਾਨਵਰ ਇੱਕ ਆ ਇੱਕੋ ਹੀ ਜ਼ਿੰਦਗੀ ਜੀਂਦੇ ਇੱਕੋ ਹੀ ਇੱਕੋ ਹੀ ਤਰ੍ਹਾਂ ਦੇ ਆ ਇੱਕੋ ਹੀ ਸੋਚ ਵਾਲੇ ਆ ਤੇ ਬੰਦਾ ਹੀ ਕਈ ਕਈ ਚਿਹਰੇ ਰੱਖ ਕੇ ਜੀ ਰਿਹਾ ਕਈ ਕਈ ਸੋਚਾਂ ਰੱਖ ਕੇ ਜੀ ਰਿਹਾ ਕਈ ਕਈ ਕਮੀਆਂ ਕਮੀਨ ਪੁਣੇ ਕੁੱਟ ਕੁੱਟ ਕੇ ਭਰਿਆ ਜੀ ਰਿਹਾ ਬੰਦਾ ਹੀ ਨੀ ਇੱਕ ਹੋ ਰਿਹਾ ਤੁਸੀਂ ਨਾ ਤੁਸੀਂ ਕਹਿੰਦੇ ਵੀ ਇੱਕ ਇੱਕ ਨੂੰ ਮੰਨਣ ਨੂੰ ਤਿਆਰ ਨਹੀਂ ਇੱਕ ਰੱਬ ਨੂੰ ਮੰਨਣ ਨੂੰ ਤਿਆਰ ਆ ਇੱਕ ਨਹੀਂ ਮੰਨਦਾ ਇੱਕ ਰੱਬ ਨੂੰ ਮੰਨਦਾ ਨਹੀਂ ਨਹੀਂ